बिस्मिल्लाहिर्रहमानिर्रहीम, अल्लाहुम सल्लि अला मोहम्मद व आले मोहम्मद व बारिक व सल्लम सल्लि अलैहि। मैं डॉक्टर गज़नफर बुखारी जी, पंजाब पाकिस्तान तो हूँ। तुसी देख रहे हो PhD पंजाबी स्टूडियो। माँ बोली बारे विचार दा प्रोग्राम लैके तुहाडे सामने हाज़र हाँ। असीं अज गल करांगे पंजाबी माँ बोली विच बच्चों नू पढ़ना किन्ना लोड़ है, किन्नी साडे न्याणे जे अपनी माँ बोली पढ़नगे तो असीं सानू की फायदा होएगा। फायदे की जो तो गल होंदी है तो साड़ी जिहड़ा ज़हन है वह मुआशियात वाल टुर पैंदा वे, पैसे वाल टुर पैंदा वे, रोजी रोटी नाल टुर पैंदा वे। बिल्कुल ही इंसान वास्ते एक जरूरी शैवां ने पैसा होना, जरूरियात जिंदगी दी चीज़ां होनियां। लेकिन मैं अज ये नहीं कहांगा कि फलाने मुल्क ने तरक्की की जी माँ बोली पढ़ के, फलाने मुल्क ने तरक्की की माँ बोली पढ़ के। अज मैं तुहाडे नाल सीधिया सीधिया दो चार गल्लां करांगा। माँ बोली विच पढ़ना क्यों लोड़ीदा है, क्यों जरूरत है, की लोड़ है माँ बोली विच पढ़िए, वजह की है। इहदी धर्म पक्षों जे वेखिए असीं देख सकते हैं नबी पाक हज़रत मुहम्मद अरबी सल्लल्लाहु अलैहि वाले वसलम उस वक्त रिवाज सी कि शहरां दे बाल जिहड़े हुंदे सन उन्हां नूं पिंडां विच शुद्ध बोली सीखण लई पिंडां च घल्लिया जांदा सी। लेकिन मेरे सोहणे कमली वाले आका हज़रत मुहम्मद अरबी सल्लल्लाहु अलैहि वसलम हर चीज़ तों बाखबर सन। तहत सरा तो लैके लोहे महफूज तक हर चीज़ आप दे इलम सी। लेकिन जहरी हवाले नाल आप भी पिंड तशरीफ लैके गए। अच्छा, मतलब पक्षों तो यह हो गया। हुण असीं ये देखने हाँ कि माँ बोली पंजाबी जिहड़ी साडी है ये कित्थे खलोती है। असीं बच्चों नूं पढ़ा के इहदे विच ना पढ़ा के की अपना घाटा पे करने आ। असल विच हुंदा की है, सियाणे आखदे ने कि 2 to 2500 लफ्ज़ लैके बच्चा स्कूल जांदा है। वह 2-2500 जो लफ्ज़ होंगे सीन जमा होंगे ने ना, वो लफ्ज़ जमा होंगे ने मापिया को, माँ प्यो को, चाचे ताया को, दादे दादी को पंजाबी के लफ्ज़ होंगे ने। मुमी तौर पर असं घरें पंजाबी छोटी मोटी पिंड बोलने भी हाँ। फिर की होंगे जो तो बच्चा स्कूल जाता है अगे जाके तो जो उस्ताद है उन्होंने अंग्रेजी तो उर्दू पढ़ाने लग पैंदा है, वो बड़ा हैरान हो जाता है। बी लो बई जनाब के करता वो फिर जी मैमरी महफूज हुई याददाश्त उनके जहन के जो 2500 लफ्ज़ ने हौली हौली करके तो निकल लग पे उन्होंने थावान से उर्दू तो अंग्रेजी के लफ्ज़ आने लग पे। उर्दू अंग्रेजी कोई माड़ी शह नहीं, लेकिन साड़ी माँ बोली तो पंजाबी है ना। असं पंजाब की धरती से जाए हाँ, साड़ा बड़ा अमीर विरसा है। अच्छा, कुछ जे खोजकार ने आखते हैं कि पहले 5 to 10 वरे बच्चे नूं तुसीं जो सिखाओगे वह बड़ी आसानी नाल सीख जाएगा। असीं की करने आ, असीं उहनूं वह 5 to 10 वरे तो बिल्कुल माँ बोली दे नेड़े नहीं जाण देईदा। मेरे कई मित्र ने आखदे हुंदे ने जनाब उर्दू बोलण दिओ बच्चों, जातकां नूं उर्दू बोलण दिओ, होएगा कि वड्डे हो के पंजाबी तो इन्हां नूं आ ही जाणी है। लेकिन उर्दू तां लै जाओ। मैं ना भाई पंजाबी आ ही जाणी नहीं, ये पंजाबी ये अगर सानूं साडे नाल बोलणगे गल करनगे फिर आवेगी। इन्हां जिस तरह तुसीं पंजाबी वाला कह रहे हो ना, वो कई मसाले इंजन बाद लगता जिम्मे माँ ने जाला ही नहीं साफ किया, उर्दू बोल बोल के पंजाबी बोल ही नहीं सकते हो। वो उन्हों का वोकल कार्ड जोड़ा वो सपोर्ट ही नहीं करता पंजाबी के लफ्ज़ों को, वो आख ही नहीं सकते। मेरे को कई मसाले ने अजी हाँ, मैं जिन्हें बंद परसनली जानना वा, जाती तौर पर जानना वा, जनाब पंजाबी बोलने लगे वो बोल ही नहीं सकते। वो इंज लगता भी जिम्मे ना उर्दू के जोगे ने ना वो पंजाबी जोगे ने। कोई जंग नहीं है, कोई लड़ाई नहीं हैगी, ये अपने विरसे की गल है। असी 5-10 वरे बच्चों ना दूजिया जबाना बोल के असी बच्चा तो व्डा साडा हो जाता वे। साढ़े ख्याल नकली जी पढ़ाई बनौटी जी पढ़ाई लैके पढ़ लिख भी जाता 4 अरफ, पर असी की करने असी एक पंजाबी मार देने, एक पंजाबी का असी कतल अपने हथी कर देने, इस धरती के वारस का असी उन्हू जानू मुका देने। असी उन्होंने खबर ही नहीं होने देंगे कि तू किडे अमीर विरसे का वारस है यार, तू बुले फरीद नानक का वारस है यार, तू तेन असी उन्होंने की करने, असी उन्होंने होर छवें पढ़ा दें। मैं ना नहीं लवागा, गालिब पढ़ा दें, डॉक्टर अलामा मोहम्मद इकबाल पढ़ा दें। हूँ डॉक्टर अलामा मोहम्मद इकबाल बहुत बड़ी हस्ती ने, बहुत बड़े सूफी दरवेश शायर ने, लेकिन गल है वे कि 2-2.5% लोग भी उन्हों का कलाम नहीं समझ सकते। मिर्जा गालिब ने किन्ने को पंजाबी समझते हैं, वो भाई असी ना वो कवा चला हंस की चाल आंदे होंगे ने उर्दू का बड़ा, मैं उर्दू का ही एक लैके आ गया, वो क्योंकि उर्दू तब क्या समझ सके गल, वो अपने भी चाल भुल गया मैं किमें टुरना। जनाब असी 5-10 वरे जो कीमती साल होंगे ने जातक दे, असी उस दौरान एक पंजाबी का कतल कर देने, असी उसनों खबर नहीं होने देंगे। उन्होंने दसना चाहिए वे भाई तू बाबा फरीद पढ़ के वेख,
ਫਰੀਦਾ ਖਾਕ ਨਾ ਨਿੰਦੀਏ, ਖਾਕੋ ਜੇੜ ਨਾ ਕੋ, ਖਾਕ ਨਾ ਨਿੰਦੋ, ਇਹ ਧਰਤੀ ਨੂੰ ਨਾ ਨਿੰਦੋ, ਇਹ ਪੰਜਾਬ ਦੀ ਧਰਤੀ ਹੈ। ਬਾਬਾ ਫਰੀਦ ਨੇ ਫਰਮਾਇਆ ਇਹਦੇ ਵਰਗੀ ਕੋਈ ਸ਼ੈ ਨਹੀਂ, ਖਾਕੋ ਜੇੜ ਨਾ ਕੋ, ਇਹਦੇ ਵਰਗੀ ਕਿਹੜੀ ਸ਼ੈ ਹੋ ਸਕਦੀ। ਅਸੀਂ ਉਸ ਧਰਤੀ ਨਾਲ ਤੱਲਕ ਹੀ ਮਜ਼ਬੂਤ ਨਹੀਂ ਹੋਣ ਦਿੰਦੇ। ਸਕੂਲਾਂ ਦੇ ਵਿੱਚ ਅਸੀਂ ਬੱਚਿਆਂ ਨੂੰ ਹੁਣ ਕਈਆਂ ਸਕੂਲਾਂ ਵਿੱਚ ਜੁਰਮਾਨੇ ਲੱਗੇ ਨੇ ਕਿ ਜਨਾਬ ਤੁਸੀਂ ਪੰਜਾਬੀ ਬੋਲੀ ਤਾਂ ਇੰਝ ਹੋ ਜਾਏਗਾ, ਉਹ ਹੋ ਜਾਏਗਾ। ਬਲਕਿ ਇੱਕ ਪਿੱਛੇ ਜਾ ਲਾਹੌਰ ਦੇ ਇੱਕ ਨਾਂ ਨਹੀਂ ਲੈਣਾ, ਇੱਕ ਬੜੇ ਆਪਣੇ ਦੂਰੋਂ ਬੜਾ ਅੱਛਾ ਸਕੂਲ ਹੈ, ਉੱਥੇ ਲਿਖਿਆ ਸੀ ਵੀ ਫੂਲ ਲੈਂਗੁਏਜ ਫਲਾਂ ਫਲਾਂ ਇੰਗਲਿਸ਼ ਦੇ ਵਿੱਚ ਪੇ ਲਿਖ ਕੇ ਵਿੱਚ ਅੱਗੇ ਬ੍ਰੈਕਟ ਲਿਖਿਆ ਸੀ ਪੰਜਾਬੀ ਨਾ ਬੋਲੀ ਜਾ। ਅਸੀਂ ਕੀਤਾ ਕੀ ਹੈ, ਅਸੀਂ ਪੰਜਾਬੀ ਨੂੰ ਸਟੇਟਸ ਦੀ ਜ਼ਬਾਨ ਹੀ ਬਣਨ ਨਹੀਂ ਦਿੱਤਾ ਕਦੀ। ਇਹ ਅਸੀਂ ਕਮੀਆਂ ਦੀ ਜ਼ਬਾਨ ਰੱਖੀ ਹੈ, ਘਰ ਵਿੱਚ ਕੋਈ ਨੌਕਰਾਨੀ ਰੱਖੀ ਹੋਵੇ ਮਾਸੀ ਮਾਸੀ ਨਾਲ ਅਸੀਂ ਪੰਜਾਬੀ ਬੋਲਾਂਗੇ, ਅਤੇ ਬੱਚਿਆਂ ਨਾਲ ਅਸੀਂ ਸਮਝਾਂਗੇ ਬੁਰਾ ਸਮਝਨੇ ਆ ਵੀ, ਕੰਮ ਵਾਲਿਆਂ ਨਾਲ ਅਸੀਂ ਪੰਜਾਬੀ ਬੋਲਾਂਗੇ, ਆਪਸ ਵਿੱਚ ਜਦੋਂ ਬੋਲਾਂਗੇ ਅੰਗਰੇਜ਼ੀ ਤਾਂ ਉਰਦੂ ਬੋਲਾਂਗੇ। ਉਹ ਅਸੀਂ ਦੋਗਲੇ ਹਾਂ, ਅਸੀਂ ਪੰਜਾਬੀ ਨਗਲੇ ਹਾਂ, ਅਸੀਂ ਮੁਨਾਫਕ ਹਾਂ, ਅਸੀਂ ਆਪਣੀ ਮਾਂ ਬੋਲੀ ਤੋਂ ਦੂਰ ਹੋ ਗਏ ਹਾਂ। ਉਹ ਭਾਈ ਅਸੀਂ ਸਾਰਾ ਕੁਝ ਭੁੱਲ ਚੁੱਕੇ ਹਾਂ, ਕੋਈ ਜੱਗ ਦੇ ਵਿੱਚ ਅਜਿਹੀ ਕੌਮ ਨਹੀਂ। ਤੁਸੀਂ ਮੈਨੂੰ ਇਹ ਦੱਸੋ, ਹੜੱਪਾ ਦੀ ਜਿਹੜੀ ਹੜੱਪਾ ਦੇ ਜਿਹੜੇ ਆਸਾਰ ਨੇ ਉਹ ਕਿੰਨੇ ਪੜ੍ਹੇ ਲਿਖੇ ਲੋਕ ਸਨ, ਉਹ ਕਿੰਨੇ ਜੀਨੀਅਸ ਲੋਕ ਸਨ। ਸਾਨੂੰ ਪੱਥਰਾਂ 'ਤੇ ਉੱਥੇ ਦੀਵਾਰਾਂ 'ਤੇ ਲਿਖੀਆਂ ਜਿਹੜੀਆਂ ਤਹਿਰੀਰਾਂ ਨੇ ਸਾਨੂੰ ਮਿਲ ਰਹੀਆਂ ਨੇ, ਪੱਥਰਾਂ 'ਤੇ ਲਿਖੀਆਂ ਤਹਿਰੀਰਾਂ ਮਿਲ ਰਹੀਆਂ ਨੇ, ਉਹ ਬੜੇ ਪੜ੍ਹੇ ਲਿਖੇ ਲੋਕ ਸਨ। ਉਸ ਸਮੇਂ ਵੀ ਤਾਂ ਕੋਈ ਬੋਲੀਆਂ ਹੋਣਗੀਆਂ ਨਾ। ਉਹ ਜਦੋਂ ਤਹਿਜ਼ੀਬ ਸਾਡੀ ਉਸਰੀ ਸੀ, ਬੜੀ ਰਿਚ ਤਹਿਜ਼ੀਬ ਦੇ ਅਸੀਂ ਮਾਲਕ ਹਾਂ, ਬੜੀ ਅਮੀਰ ਤਹਿਜ਼ੀਬ ਦੇ ਅਸੀਂ ਵਿਰਸੇ ਦੇ ਮਾਲਕ ਹਾਂ। ਉਹ ਜਿਹੜੇ ਸਾਡੇ ਲੋਕ ਨੇ ਹੜੱਪਾ ਦੇ, ਉਸ ਵਕਤ ਸੈਵਰੇ ਸਿਸਟਮ ਤੁਸੀਂ ਦੇਖੋ ਕਿ ਖੂਬਸੂਰਤ, ਕਿੰਨੇ ਤਰੱਕੀ ਯਾਫਤਾ ਲੋਕ ਸਨ। ਉਸ ਵਕਤ ਵੀ ਯਕੀਨਨ ਲੋਕ ਹੋਰ ਜ਼ਬਾਨਾਂ ਹੋਣਗੀਆਂ, ਲੇਕਿਨ ਉਹ ਆਪਣੀ ਬੋਲੀ 'ਚ ਹੀ ਗੱਲ ਕਰ ਰਹੇ ਸਨ, ਆਪਣੀ ਬੋਲੀ ਹੀ ਲਿਖ ਰਹੇ ਸਨ। ਉਹ ਪੰਜਾਬੀ ਹੀ ਸੀ, ਉਹ ਪੰਜਾਬੀ ਦੀ ਉਹ ਸ਼ਕਲ ਸੀ ਜਿਹੜੀ ਉਹਨਾਂ ਨੇ ਦੀਵਾਰਾਂ 'ਤੇ ਲਿਖੀ ਹੋਈ, ਜਿਹੜੀ ਸੀ ਅੱਜ ਖੋਜ ਰਹੇ ਹਾਂ ਵੀ ਕੀ ਹੈ ਕੀ ਹੈ। ਉਹ ਕੱਲ੍ਹ ਨੂੰ ਜਦੋਂ ਵੀ ਉਹਦਾ ਖੁੱਲ੍ਹੇਗਾ ਤਾਂ ਉਹ ਇਹ ਹੋਏਗਾ ਪੰਜਾਬੀ ਦਾ ਰਿਸ਼ਤਾ ਉਹਦੇ ਨਾਲ ਜੁੜਿਆ ਹੋਇਆ ਵੇ। ਪੰਜਾਬ ਦੇ ਵਿੱਚ ਪਹਿਲਾ ਬੰਦਾ ਜਿਹੜਾ ਆਇਆ ਉਹਨੇ ਪੰਜਾਬੀ ਹੀ ਬੋਲੀ ਸੀ। ਅਸੀਂ ਨਹੀਂ ਇਸ ਚੀਜ਼ ਨੂੰ ਸਮਝਦੇ। ਦੂਸਰੀ ਇੱਕ ਹੋਰ ਛੋਟੀ ਜਿਹੀ ਮੈਂ ਤੁਹਾਡੇ ਨਾਲ ਇੱਕ ਹੋਰ ਵੀ ਗੱਲ ਸਾਂਝੀ ਕਰਾਂਗਾ ਕਿ ਜਦੋਂ ਅੰਗਰੇਜ਼ ਦੌਰ ਆਇਆ, ਅੰਗਰੇਜ਼ਾਂ ਨੇ ਕੀ ਕੀਤਾ, ਉਹਨਾਂ ਨੇ ਕਿਹਾ ਜੀ ਮਸ਼ਵਰਾ ਆਉਣ ਲੱਗ ਪਿਆ ਜਨਾਬ ਕਿਹੜੀ ਦਫ਼ਤਰੀ ਜ਼ਬਾਨ ਬਣਾਈ ਜਾਵੇ ਜੀ ਇੱਥੇ, ਜਾਂ ਬਾਕੀ ਲੋਕਾਂ ਵਾਸਤੇ ਕਿਹੜੀ ਜ਼ਬਾਨ ਹੋਵੇ ਜਿਹਦੇ ਵਿੱਚ ਉਹਨਾਂ ਨੂੰ ਪੜ੍ਹਾਇਆ ਜਾਵੇ। ਅਤੇ ਗੱਲਾਂ ਹੋਣ ਲੱਗ ਪਈਆਂ ਜੀ, ਉਰਦੂ ਕਰਨ ਲੱਗ ਪਏ ਸਾਰੇ, ਯੂਪੀ ਦੇ ਸਨ ਸਾਰੇ, ਸੀਪੀ ਦੇ ਲੋਕ ਅਫਸਰ ਸਨ, ਮੇਜਰ ਵਿਲਸਨ ਸਨ ਇੱਕ, ਉਹਨਾਂ ਸਰਗੋਦੇ ਦੇ DC ਸਨ। ਉਹਨਾਂ ਨੇ ਕਿਹਾ ਜਨਾਬ ਗੱਲ ਇੱਦਾਂ ਕਿ ਅਸੀਂ ਬਰਤਾਨੀਆ ਨੂੰ ਦੇਖੀਏ, ਬਰਤਾਨੀਆ ਦੇ ਵਿੱਚ ਜਿਸ ਵਕਤ ਲੈਟਨੀ ਜ਼ਬਾਨ ਸਰਕਾਰੀ ਸੀ, ਵਿਰਲਾ ਵਾਂਝਾ ਕੋ ਪੜ੍ਹਿਆ ਹੁੰਦਾ ਸੀ, ਫਰਾਂਸੀਸੀ ਜ਼ਬਾਨ ਆਈ, ਫਰਾਂਸੀਸੀ ਜ਼ਬਾਨ ਨੂੰ ਸਰਕਾਰੀ ਜ਼ਬਾਨ ਦਾ ਦਰਜਾ ਲੱਭਾ, ਅਤੇ ਕਿਉਂਕਿ ਫਰਾਂਸੀਸੀ ਅੰਗਰੇਜ਼ੀ ਤਾਂ ਲਾਗੇ ਸੀ, ਕਹਿੰਦਾ ਕੁਆਵਾ ਪੜ੍ਹਨ ਲਿਖਣ ਕੰਮ ਤੁਰ ਪਿਆ ਗਾ। ਲੇਕਿਨ ਜਦੋਂ ਅੰਗਰੇਜ਼ੀ ਜ਼ਬਾਨ ਬਰਤਾਨੀਆ ਦੇ ਲੋਕਾਂ ਦੀ ਮਾਦਰੀ ਜਿਹੜੀ ਮਾਂ ਬੋਲੀ ਹੈ ਉਹ ਸਰਕਾਰੀ ਜ਼ਬਾਨ ਬਣੀ, ਉਹਦਾ ਲਿਖਣਾ ਪੜ੍ਹਨਾ ਕੰਮ ਸ਼ੁਰੂ ਹੋਇਆ, ਤਾਂ ਫਿਰ ਤੁਸੀਂ ਵੇਖੋ ਉੱਥੇ ਕਿੰਨੀ ਤਰੱਕੀ ਹੋਈ। ਗੱਲ ਸਿਰਫ ਤਰੱਕੀ ਦੀ ਨਹੀਂ, ਆਪਣੀ ਸੁਝਾਣ ਦੀ ਹੈ। ਤਰੱਕੀ ਨਾਲੋਂ ਵੀ ਇਨਸਾਨ ਨੂੰ ਸੁਝਾਣ ਜ਼ਿਆਦਾ ਲੋੜੀਦੀ ਹੈ, ਤਰੱਕੀ ਨਾਲੋਂ ਵੀ ਸੁਝਾਣ ਇਨਸਾਨ ਦੀ ਆਪਣੀ ਉਹ ਜ਼ਿਆਦਾ ਇੱਜ਼ਤ ਵਾਲੀ ਹੈ। ਕਿੱਡਾ ਅਮੀਰ ਵਿਰਸਾ ਹੈ ਸਾਡਾ। ਅਸੀਂ ਅੱਜ ਜੇ ਆਪਣੇ ਬੱਚਿਆਂ ਨੂੰ ਬਾਬਾ ਫਰੀਦ, ਨਾਨਕ, ਬੁੱਲਾ ਵਾਰਸ ਪੜ੍ਹਾਵਾਂਗੇ, ਵਾਰਸ ਸ਼ਾਹ ਪੜ੍ਹਾਵਾਂਗੇ, ਤਾਂ ਸਾਡੇ ਬਾਲ ਜਿਹੜੇ ਨੇ ਉਹ ਬਹੁਤ ਤਹਿਜ਼ੀਬ ਯਾਫਤਾ ਹੋਣਗੇ, ਉਹਨਾਂ ਨੂੰ ਸਮਾਜ ਦੇ ਵਿੱਚ ਵਸੇਬ ਦੇ ਵਿੱਚ ਵਰਤੋਂ ਦਾ ਪਤਾ ਹੋਵੇਗਾ, ਉਹਨਾਂ ਵਿੱਚ ਤਹੱਮਲ ਬਰਦਾਸ਼ਤ ਅਤੇ ਬਹੁਤ ਮਤਲਬ ਆਪਣਾ ਹੀਣਾਪਣ ਆ ਜਾਏਗਾ, ਆਪਣੇ ਆਪ ਨੂੰ ਆਜ਼ਦੀ ਆ ਜਾਏਗੀ, ਆਪਣੇ ਆਪ ਨੂੰ ਸੂਫੀ ਰੋਕਣ ਨੀਵਾਂ ਰੱਖਣਾ ਆ ਜਾਏਗਾ। ਜਦੋਂ ਇੱਕ ਸੁਸਾਇਟੀ ਦੇ ਵਿੱਚ ਸਾਰੇ ਹੀ ਸੂਫੀ ਬਣ ਜਾਣ, ਸਾਰੇ ਹੀ ਖੁਦ ਨੂੰ ਨੀਵਾਂ ਸਮਝਣ ਲੱਗ ਪੈਣ, ਉਹ ਸੁਸਾਇਟੀ ਨੂੰ ਰੱਬ ਬਹੁਤ ਇੱਜ਼ਤਾਂ ਮੁਕਾਮ ਦੇ ਛੱਡਦਾ ਹੈ। ਇਹ ਪੰਜਾਬੀ ਬੜੇ ਬਹਾਦਰ ਕੌਮ ਨੇ, ਸ਼ੁਰੂ ਤੋਂ ਹੀ ਜੀਨੀਅਸ ਨੇ, ਉਹ ਆਪਣੀ ਜ਼ਬਾਨ ਦੇ ਨਾਲ ਜੁੜੇ ਰਹਿਣ ਦੀ ਵਜ੍ਹਾ ਤੋਂ ਸਨ। ਹੁਣ ਸਾਡਾ ਪ੍ਰੋਬਲਮ ਕੀ ਹੈ, ਹੁਣ ਸਾਡਾ ਮਸਲਾ ਕੀ ਹੈ, ਹੁਣ ਕੀ ਉਹਦੇ ਵਿੱਚ ਹੁਣ ਮਸਲਾ ਵੱਡਾ ਕੀ ਹੈ, ਉਹ ਇਹ ਵੇ ਕਿ ਅਸੀਂ ਬਾਲਾਂ ਨੂੰ ਨਹੀਂ ਪੜ੍ਹਾਉਂਦੇ, ਅਸੀਂ ਬਾਲਾਂ ਨਾਲ ਪੰਜਾਬੀ ਨਹੀਂ ਬੋਲਦੇ, ਅਸੀਂ ਸਮਝਣਾ ਵੀ ਇਹ ਜਹਿਲਾਂ ਦੀ ਜ਼ਬਾਨ ਹੈ, ਸਾਨੂੰ ਇਸ ਚੀਜ਼ ਤੋਂ ਬਚਣਾ ਚਾਹੀਦਾ ਵੇ। ਇਹ ਸਾਡੀ ਮਾਂ ਬੋਲੀ ਹੈ ਭਾਈ, ਸਾਡੀ ਮਾਂ ਬੋਲੀ ਕਿੱਧਰ ਗਈ? ਸਾਡੀ ਮਾਂ ਚੌਕਾਂ ਚੁਰਾਂ ਵਿੱਚ ਸਸਤਾ ਸੁਰਖੀ ਪਾਊਡਰ ਲਾ ਕੇ ਮੰਗਦੀ ਫਿਰਦੀ ਹੈ, ਉਹ ਸਾਡੀ ਮਾਂ ਮਾਰਕੀਟਾਂ ਦੇ ਵਿੱਚ ਬਾਹਰ ਖਿਲਰੇ ਕਚਰੇ ਦੇ ਜਿਹੜੇ ਉੱਥੇ ਕੂੜੇ ਦੇ ਜਿਹੜੇ ਉੱਥੇ ਰੂੜੀਆਂ ਨੇ ਫਰੋਲਦੀ ਫਿਰਦੀ ਹੈ, ਤਾਂ ਆਪਣਾ ਖਾਂਦੀ ਫਿਰਦੀ ਹੈ। ਅਸਾਂ ਉਹਨੂੰ ਘਰੋਂ ਬਾਹਰ ਕੱਢ ਛੱਡਿਆ ਹੈ, ਅਸੀਂ ਬੜੇ ਨਗੱਲੇ ਜਿਹੇ ਬੰਦੇ ਹਾਂ ਪੰਜਾਬੀ ਜਿਹੜੇ ਹਾਂ, ਸਾਨੂੰ ਬਿਲਕੁਲ ਸ਼ਊਰ ਨਹੀਂ ਆ। ਕਿਸੇ ਕੌਮ ਨੇ ਇੰਝ ਕੀਤਾ ਕਦੀ? ਸਿੰਧੀਆਂ ਇੰਝ ਕੀਤਾ, ਬਲੋਚੀਆਂ ਇੰਝ ਕੀਤਾ? ਤੁਸੀਂ ਮੈਨੂੰ ਦੱਸੋ ਕਿ ਬਾਕੀ ਉਹ ਜਿਹੜੇ ਲੋਕ ਨੇ ਆਪਣਾ ਪਠਾਣ, ਉਹਨਾਂ ਇੰਝ ਕੀਤਾ? ਨਹੀਂ ਭਾਈ, ਨਹੀਂ। ਆਪਣੀ ਮਾਂ ਬੋਲੀ ਉੱਤੇ ਕਿਸੇ ਵੀ ਨਹੀਂ ਗੱਲ, ਉਹਨਾਂ ਨੇ ਨਹੀਂ ਉਹਨਾਂ ਕਿਹਾ, ਬਾਕੀ ਆਪਣੀਆਂ ਥਾਵਾਂ ਸਹੀ ਨੇ। ਇਹ ਆਪਣੀ ਮਾਂ ਬੋਲੀ ਦੀ ਅਸੀਂ ਕਦਰ ਕਰਾਂਗੇ। ਸਾਡੀ ਮਾਂ ਬੋਲੀ ਨਾਲ ਕੀ, ਸਾਡੀ ਮਾਂ ਬੋਲੀ ਤਾਂ ਰੁਲਦੀ ਫਿਰਦੀ ਹੈ ਚੌਕਾਂ ਚੁਰਾਹਿਆਂ ਦੇ ਵਿੱਚ, ਜ਼ਲੀਲ ਹੁੰਦੀ ਫਿਰਦੀ ਹੈ, ਉਹ ਕਮੀਆਂ ਦੀ ਮਾਂ ਬਣੀ ਫਿਰਦੀ ਹੈ। ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਇੰਝ ਅਸੀਂ ਆਪਣਾ ਮਾਂ ਬੋਲੀ ਦਾ ਖੁਦ ਕਤਲ ਨਹੀਂ ਕਰ ਰਹੇ ਪੰਜਾਬੀ ਨਾ ਬੋਲ ਕੇ ਆਪਣੇ ਜਾਤਕਾਂ ਨਾਲ? ਅਸੀਂ ਆਪਣੇ ਬੱਚਿਆਂ ਨੂੰ ਜੇ ਚਾਹੁੰਦੇ ਹਾਂ ਵੀ ਸਾਡੇ ਬਾਲ ਚੰਗਾ ਪੜ ਜਾਣ,
ਬਾਲ ਸਹੀ ਤਰ੍ਹਾਂ ਪੜ੍ਹ ਅਸੀਂ ਆਪਣੇ ਬੱਚਿਆਂ ਨਾਲ ਪੰਜਾਬੀ ਬੋਲੀਏ ਅਤੇ ਸਕੂਲਾਂ ਵਿੱਚ ਪੰਜਾਬੀ ਲਾਗੂ ਕੀਤੀ ਜਾਵੇ। ਇਹ ਮੈਂ ਸਿਰਫ ਇਸ ਤੋਂ ਗੱਲਾਂ ਤੁਹਾਡੇ ਨਾਲ ਕੀਤੀਆਂ ਨੇ ਤਾਂ ਕਿ ਤੁਸੀਂ ਬਿਲਕੁਲ ਲਗੀ ਮੈਂ ਕੋਈ ਉਹ ਲੁਕਾ ਕੇ ਗੱਲ ਨਹੀਂ ਕੀਤੀ, ਸਿੱਧੀ ਗੱਲ ਕੀਤੀ। ਅਸੀਂ ਬੜੇ ਨਿਕਲੇ ਹਾਂ, ਅਸੀਂ ਆਪਣੀ ਮਾਂ ਨਾਲ ਮੁਖਲਸ, ਅਸੀਂ ਸਾਰੇ ਪੰਜਾਬੀ ਬਨੌਟੀ ਹਾਂ, ਅਸੀਂ ਪੰਜਾਬੀ ਸਾਰੇ ਦੋਗਲੇ ਹਾਂ। ਅਸੀਂ ਸਾਡਾ ਮੈਂ ਆਪਣੀ ਗੱਲ ਕਰਾਂ ਨਾ, ਮੈਂ ਕਿਸੇ ਜਗ੍ਹਾ 'ਤੇ ਉੱਥੇ ਲਾਹੌਰ ਕਿਸੇ ਸਰਵਿਸ ਔਰ ਜੈਜ਼ 'ਤੇ ਗਿਆ, ਉੱਥੇ ਜਿਹੜਾ ਹੁੰਦਾ ਜਿਹੜਾ ਮੋਬਾਈਲ ਕੰਪਨੀ ਦਾ ਵੱਡਾ ਕੇਅਰ ਸੈਂਟਰ ਜਿਹੜਾ, ਉੱਥੇ ਮੈਂ ਗਿਆ ਤਾਂ ਉੱਥੇ ਉਹ ਮਾਈ ਨੇ ਮੇਰੇ ਨਾਲ ਗੱਲ ਕੀਤੀ ਇੰਗਲਿਸ਼ ਦੇ ਵਿੱਚ, ਉਰਦੂ 'ਚ। ਮੈਂ ਹੋਰ ਸੁਣਦਾ ਰਿਹਾ ਮੈਂ ਚੁੱਪ ਕਰਕੇ। ਦੋ ਵਾਰ ਵਾਕਿਆ ਹੋਇਆ, ਮੁਖਤਲਿਫ ਤਰ੍ਹਾਂ ਦੇ ਦੋ ਵਾਕਿਆਤ ਨੇ, ਅਤੇ ਦੂਜੀ ਵਾਰ ਮੈਂ ਚੁੱਪ ਕਰਕੇ ਉਹਦੀ ਗੱਲ ਸੁਣਦਾ ਰਿਹਾ। ਉਹ ਸਰ ਐਕਸਕਿਊਜ਼ ਮੀ ਸਰ, ਮੈਂ ਆਪਸੇ ਬਾਤ ਕਰ ਰਹੀ ਹਾਂ, ਮੈਂ ਸੁਣਦਾ ਰਿਹਾ। ਉਹਨੇ ਨਾਲ ਦਿਨ ਕਿਹਾ ਜਨਾਬ ਇਹ ਸ਼ਾਇਦ ਇਹਨਾਂ ਨੂੰ ਸੁਣੀਂਦਾ ਨਹੀਂ, ਇਹ ਗੂੰਗੇ ਨੇ। ਮੈਂ ਕਿਹਾ ਗੂੰਗਾ ਮੈਂ ਨਹੀਂ, ਬਹਿਰੇ ਨੇ, ਇਹ ਬੋਲੇ ਨੇ। ਮੈਂ ਕਿਹਾ ਬੋਲਾ ਮੈਂ ਨਹੀਂ, ਬੋਲੇ ਤੁਸੀਂ ਹੋ, ਗੂੰਗੇ ਵੀ ਤੁਸੀਂ ਹੋ। ਉਹ ਜੀ ਕੀ ਹੋਇਆ ਜਨਾਬ, ਕੀ ਹੋਇਆ? ਮੈਂ ਕਿਹਾ ਹੋਇਆ ਕੀ ਹੈ ਵੀ ਸਾਨੂੰ ਆਪਣੀ ਜ਼ਬਾਨ ਹੀ ਛੱਡ ਬੈਠੀਆਂ, ਆਹ ਮੇਰੇ ਨਾਲ ਕੀ ਐਕਸਕਿਊਜ਼ ਮੀ ਸਰ ਅਤੇ ਇਹ ਵੋ। ਭਾਈਆ ਅਸੀਂ ਗੂੰਗੇ ਹੋ ਗਏ ਹਾਂ, ਅਸੀਂ ਬੋਲੇ ਹੋ ਗਏ ਹਾਂ ਭਾਈ, ਉਹ ਅਸੀਂ ਇੰਨੇ ਵੀ ਹੋ ਗਏ ਹਾਂ, ਅਸੀਂ ਉੱਥੋਂ ਵੇਖ ਕੇ ਪੰਜਾਬੀ ਨਹੀਂ ਪੜ੍ਹ ਸਕਦੇ ਭਾਈ। ਸਾਡੇ ਲਿਖਣ ਵਾਲੇ ਲਿਖੀ ਜਾਂਦੇ ਨੇ, ਅਸੀਂ ਬੈਠੇ ਹਾਂ, ਸਾਨੂੰ ਕੋਈ ਕਿਤਾਬ ਰੱਖੋ ਕੋਈ ਪਤਾ ਹੀ ਨਹੀਂ ਕੀ ਲਿਖਿਆ ਜੀ। 24 ਘੰਟੇ ਜੇ ਬੋਲਾਂਗੇ ਵੀ ਥੋੜ੍ਹਾ ਬਹੁਤਾ ਬੋਲ, ਜੇ ਲਿਖੀ ਕਦੋਂ ਉੱਥੇ ਲਫਜ਼ ਪੰਜਾਬੀ ਦਾ ਲਿਖਿਆ ਆ ਜਾਵੇ। ਲਓ ਜੀ ਇਹ ਕੀ ਹੈ, ਕੀ ਹੈ, ਕੀ ਕਮਾਲ ਹੋ ਗਈ ਭਾਈ। ਉਹ ਨਾ ਪੁਰਾਣ ਤੋਂ ਜੋ ਆਇਆ ਸਾਡੇ ਨਾਲ, ਇਹ ਸਾਡਾ ਮਜ਼ਾਕ। ਅਸੀਂ ਇੱਕ ਬਹੁਤ ਪੰਜਾਬ ਦੇ ਵਿੱਚ ਪੰਜਾਬੀ ਨੂੰ ਲੈ ਕੇ ਜੇ ਵੇਖੀਏ ਤਾਂ ਇੱਕ ਬਹੁਤ ਬੜਾ ਥੀਏਟਰ ਜਿਹਾ ਚੱਲ ਰਿਹਾ, ਡਰਾਮਾ ਚੱਲ ਰਿਹਾ, ਮਜ਼ਾਕ। ਉਹ ਕਿੱਦਾਂ ਜੀ, ਉਹ ਅਸੀਂ ਨਾ ਉੱਧਰ ਦੇ ਨਾ ਉੱਧਰ ਦੇ ਹਾਂ, ਅਸੀਂ ਤਾਂ ਆਪਣੀ ਸ਼ਰਾ ਸਾਡੀ ਸਜਾਣ ਹੀ ਭੁੱਲ ਗਈ ਹੈ ਸਾਨੂੰ। ਪੁਰੋ ਬਾਬਾ ਫਰੀਦ ਦਾ ਕੋਈ ਸ਼ੇਰ, ਕਿਸੇ ਨੂੰ ਕੋਈ ਬਾਬਾ ਫਰੀਦ ਦਾ ਕੋਈ ਸ਼ੇਰ ਸੁਣਾਓ। ਬਾਬਾ ਫਰੀਦ ਕੋ ਪਤਾ ਹੀ ਨਹੀਂ, ਵਾਰਸ ਨਾਨਕ ਬੁੱਲਾ ਸਾਡੇ ਏਡੇ ਏਡੇ ਵੱਡੇ ਬਾਦਸ਼ਾਹ ਗੁਜ਼ਰੇ ਨੇ ਸਾਡੀ ਜ਼ਬਾਨ ਦੇ, ਤਾਜ ਉਹਨਾਂ ਦੇ ਮਤਲਬ ਸਿਰਾਂ 'ਤੇ ਰਹੇ ਨੇ, ਉਹ ਸ਼ਹਿਨਸ਼ਾਹ ਰਹੇ ਨੇ, ਅਸੀਂ ਉਹਨਾਂ ਨੂੰ ਭੁੱਲੀ ਬੈਠੇ ਹਾਂ, ਵਸਾਰੀ ਬੈਠੇ ਹਾਂ। ਅਤੇ ਭਾਈ ਆਪਣੀ ਮਾਂ ਬੋਲੀ ਨਾਲ ਜੁੜੀਏ, ਆਪਣੀ ਪੰਜਾਬ ਬੱਚਿਆਂ ਨਾਲ ਪੰਜਾਬੀ ਬੋਲੀਏ। ਉਹ ਇਸ ਤੋਂ ਇਹ ਸਾਡੇ ਬਜ਼ੁਰਗਾਂ ਦੀ ਬੋਲੀ ਗਏ, ਉਹ ਸਾਡੇ ਪਿਓ ਦਾਦੇ ਬੋਲਦੇ ਸਨ, ਸਾਡੇ ਇਹ ਵਟਕੇ ਬੋਲਦੇ ਸਨ। ਅੱਜ ਜਿਹੜੇ ਪੰਜਾਬ ਦੀ ਮਿੱਟੀ ਵਿੱਚ ਆਰਾਮ ਕਰਦੇ ਪਏ ਨੇ, ਮੈਂ ਨਹੀਂ ਕਹਿੰਦਾ ਤੁਸੀਂ ਇਲਾਮਾ ਇਕਬਾਲ ਨਾ ਪੜ੍ਹੋ, ਤੁਸੀਂ ਇਲਾਮਾ ਇਕਬਾਲ ਪੜ੍ਹੋ, ਤੁਸੀਂ 100 ਵਾਰੀ ਮਿਰਜ਼ਾ ਗਾਲਬ ਪੜ੍ਹੋ, ਮੀਰ ਤਕੀ ਮੀਰ ਪੜ੍ਹੋ, ਤੁਸੀਂ ਹਬੀਬ ਜਾਲਬ ਪੜ੍ਹੋ। ਲੇਕਿਨ ਭਾਈ ਬੁੱਲਾ ਵਾਰਸ ਨਾਨਕ ਨੂੰ ਵੀ ਤਾਂ ਵੇਲਾ ਦਿਓ ਨਾ, ਉਹ ਵਾਰਸ ਨੂੰ ਵੀ ਤਾਂ ਪੜ੍ਹ ਕੇ ਵੇਖੋ ਵਾਰਸ ਸਾਨੂੰ ਆਖਦਾ ਕੀ ਹੈ। ਸਾਡੀ ਮਾਂ ਬੋਲੀ ਦਾ ਵਾਰਸ ਹੈ, ਉਹ ਸੁਖਨ ਦਾ ਵਾਰਸ ਉਹਨੂੰ ਲੋਕ ਆਉਂਦੇ ਨੇ, ਅਸੀਂ ਨਹੀਂ ਪੜ੍ਹਦੇ। ਮੈਂ ਸ਼ਾਇਦ ਕੁਝ ਜਜ਼ਬਾਤੀ ਹੋ ਗਿਆ, ਲੇਕਿਨ ਸਾਡਾ ਜਜ਼ਬਾਤੀ ਹੋਣਾ ਬਣਦਾ ਹੈ। ਸਾਨੂੰ ਹਰ ਪੰਜਾਬੀ ਨੂੰ ਕੋਸ਼ਿਸ਼ ਕਰਨੀ ਪਵੇਗੀ, ਅਮਲੀ ਤੌਰ 'ਤੇ ਕੋਸ਼ਿਸ਼ ਕਰਨੀ ਪਵੇਗੀ, ਅਸੀਂ ਆਪਣੇ ਬਾਲਾਂ ਦੇ ਨਾਲ ਪੰਜਾਬੀ ਬੋਲੀਏ, ਅਸੀਂ ਪੰਜਾਬੀ ਲਿਖੀਏ, ਪੰਜਾਬੀ ਪੜ੍ਹੀਏ, ਇੱਕ ਲਫਜ਼ ਭਾਵੇਂ ਬੋਲੀਏ, ਇੱਕ ਲਫਜ਼ ਭਾਵੇਂ ਲਿਖੀਏ। ਹੁਣ ਘਰ ਦੇ ਵਿੱਚ ਕੀ ਹੁੰਦਾ ਵੀ ਕਿ ਜਿਹੜਾ ਵਡੇਰਾ ਬਾਬਾ ਹੁੰਦਾ ਉਹ ਪੰਜਾਬੀ ਬੋਲਦਾ ਹੁੰਦਾ ਹੈ, ਅਤੇ ਬਾਕੀ ਜਿਹੜੇ ਨੇ ਉਹ ਸਾਰੇ ਉਰਦੂ ਅੰਗਰੇਜ਼ੀ। ਜੇ ਕੋਈ ਬਾਬਾ ਗੱਲ ਕਰੇ ਵੀ ਪੰਜਾਬੀ ਦੇ ਵਿੱਚ ਤਾਂ ਉਹ ਬਾਬੇ ਦੇ ਤਿਆਂ ਬਸ ਇੰਗਲਿਸ਼ ਵਿੱਚ ਕਹਾਂਗੇ ਵੀ ਇੰਝ ਹੋ ਗਿਆ ਤਾਂ ਉਹ ਹੋ ਗਿਆ, ਉਹ ਵਿਚਾਰੇ ਦੀ ਜ਼ਬਾਨ ਹੀ ਪਸੰਦ। ਬਾਬੇ ਨੇ ਤਾਂ ਆਪਣੇ ਸਾਹਮਣੇ ਆਪਣੀ ਜ਼ਿੰਦਗੀ ਹੰਢਾਈਏ, ਉਹਨੇ ਆਪਣੇ ਸਾਹਮਣੇ ਆਪਣੀ ਮਾਂ ਬੋਲੀ, ਆਪਣੇ ਵਿਰਸੇ ਦੀ ਮੌਤ ਤੁਹਾਡੇ ਔਲਾਦ ਦੀ ਸ਼ਕਲ 'ਚ ਵੇਖ ਲਈਏ, ਤੁਹਾਡੇ ਪੁੱਤਰਾਂ ਦੀ ਸ਼ਕਲ, ਧੀਆਂ ਦੀ ਸ਼ਕਲ 'ਚ ਵੇਖ ਲਈਏ। ਆਪਣੀ ਮਾਂ ਨੂੰ ਨਾ ਵਿਸਾਰੋ, ਆਪਣੀ ਮਾਂ ਬੋਲੀ ਨਾਲ ਰਿਸ਼ਤਾ ਮਜ਼ਬੂਤ ਕਰੋ, ਇਸ ਧਰਤੀ ਨਾਲ ਰਿਸ਼ਤਾ ਮਜ਼ਬੂਤ ਕਰੋ, ਤੁਸੀਂ ਕੁਛ ਤੋਂ ਕੁਛ ਤਖਲੀਕ ਕਰੋ, ਪੰਜਾਬੀ ਆਰਟ ਦੇ ਵਿੱਚ ਤੁਸੀਂ ਕੁਛ ਨਾ ਕੁਛ ਵਧਾ ਕਰੋ, ਆਪਣਾ ਹਿੱਸਾ ਪਾਵੋ, ਜਿੰਨੇ ਜੋਗੇ ਉਹ ਪਾਵੋ। ਇੱਕ ਲਫਜ਼ ਲਿਖ ਸਕਦੇ ਹੋ ਇੱਕ ਲਫਜ਼ ਲਿਖੋ, ਇੱਕ ਕਵਿਤਾ ਲਿਖ ਸਕਦੇ ਹੋ ਕਵਿਤਾ ਲਿਖੋ, ਇੱਕ ਕਹਾਣੀ ਲਿਖ ਸਕਦੇ ਹੋ ਕਹਾਣੀ ਲਿਖੋ, ਤੁਸੀਂ ਇੱਕ ਲੁਗਤ ਦਾ ਕੰਮ ਕਰ ਸਕਦੇ ਹੋ ਲੁਗਤ 'ਤੇ ਕੰਮ ਕਰੋ, ਕੋਈ ਖੋਜ ਦਾ ਕੰਮ ਕਰਨਾ ਚਾਹੁੰਦੇ ਹੋ ਖੋਜ 'ਤੇ ਕੰਮ ਕਰੋ। ਤੁਸੀਂ ਤੁਹਾਡੇ ਕੋਲ ਢੇਰ ਸਾਰੀਆਂ ਚੀਜ਼ਾਂ ਨੇ, ਤੁਸੀਂ ਟਾਈਮ ਥੋੜ੍ਹਾ ਜਿਹਾ ਕੱਢ ਕੇ ਦਿਹਾੜੀ ਵਿੱਚ ਕੋਈ 24 ਘੰਟਿਆਂ ਦੇ ਵਿੱਚ ਕੋਈ 15-20 ਮਿੰਟ ਕੋਈ ਅੱਧਾ ਘੰਟਾ ਆਪਣੀ ਮਾਂ ਬੋਲੀ ਵਾਸਤੇ ਵੀ ਲਓ, ਆਪਣੀ ਮਾਂ ਵਾਸਤੇ ਵੀ ਲਓ। ਤੁਹਾਡੀ ਮਾਂ ਅੰਨੀ ਹੋ ਗਈ ਜੇ, ਤੁਹਾਡੀ ਮਾਂ ਗੂੰਗੀ ਵੀ ਹੋ ਗਈ ਜੇ, ਤੁਹਾਡੀ ਮਾਂ ਬਹਿਰੀ ਵੀ ਹੋ ਗਈ ਜੇ। ਕਿਉਂ? ਮੈਂ ਪੁੱਛਿਆ ਮਾਂ ਜੀ ਕਿੱਦਾਂ ਤੁਸੀਂ ਗੂੰਗੇ ਹੋ ਜੇ? ਪੁੱਤਰਾ ਜਦੋਂ ਬੋਲੀ ਤੂੰ ਜ਼ਬਾਨ ਬਣ ਗਈ। ਅੰਨੇ ਕਿਵੇਂ ਹੋਏ ਜੇ? ਅੱਖਾਂ ਤੋਂ ਅੱਖੀਆਂ ਹੋ ਗਈਆਂ, ਠੀਕ ਹੈ ਜੀ। ਅਤੇ ਆਪਣਾ ਤੁਸੀਂ ਬੋਲੇ ਕਿਤੋਂ ਹੋਏ ਜੇ? ਜੀ ਜੀ ਮੇਰੇ ਜਦੋਂ ਨੇ ਕੰਨਾਂ ਤੋਂ ਕਾਨ ਹੋ ਗਏ। ਮਾਂ ਜੀ ਨੇ ਕਿਹਾ ਪੁੱਤਰ ਕੰਮ ਹੀ ਨਿਬੜ ਗਿਆ, ਮੈਂ ਤਾਂ ਹੁਣ ਰੂੜੀਆਂ ਹੀ ਫਰੋਲਦੀ ਹਾਂ, ਮੈਂ ਤਾਂ ਹੁਣ ਸਸਤਾ ਸੁਰਖੀ ਪਾਊਡਰ ਲਾ ਕੇ ਚੌਕਾਂ ਚੁਰਾਹਿਆਂ ਵਿੱਚ ਮੰਗਦੀ ਫਿਰਦੀ ਹਾਂ। ਸਾਡੇ ਬੜੀ ਹਰਕ ਦੀ ਗੱਲ ਹੈ, ਕਿਸੇ ਨੇ ਮਾਂ ਦੀ ਇੰਝ ਜ਼ਿਲਤ ਨਹੀਂ ਕੀ, ਜ਼ਲੀਲ ਨਹੀਂ ਕੀਤਾ ਜਿਵੇਂ ਅਸਾਂ ਪੰਜਾਬੀਆਂ ਕਰ ਛੱਡਿਆ ਹੈ। ਆਪਣੀ ਮਾਂ ਬੋਲੀ ਨਾਲ ਜੁੜੀਏ, ਆਪਣੀ ਮਾਂ ਬੋਲੀ। ਤੁਸੀਂ ਇਹ ਵੇਖੋ ਸਾਡਾ ਇੰਨਾ ਅਦਬ ਰਚਿਆ ਹੋਇਆ ਹੈ। ਮੈਂ ਪਿਛਲੇ ਦਿਨਾਂ 'ਚ ਕਸ਼ਫੁਲ ਮਾਜੂਬ ਦਾ ਇੱਕ ਪੰਜਾਬੀ ਤਰਜਮਾ ਵੇਖਿਆ, ਦਿਲ ਖੁਸ਼ ਹੋ ਗਿਆ। ਸਾਡੇ ਕੋਈ ਲੋਕ ਕੰਮ ਕਰ ਰਹੇ ਨੇ ਪੜ੍ਹੇ ਲਿਖੇ ਲੋਕ, ਉਹ ਵੀ ਕੀ ਨੇ ਵੀ ਅਸੀਂ ਇਹ ਕਹਾਂਗੇ ਕਿ ਸੌਖਾ ਲਿਖਣ ਪੜ੍ਹਨ ਜਿਹੜੇ ਲਿਖਣ ਵਾਲੇ ਲੋਕ ਨੇ ਪੰਜਾਬੀ, ਜਿਹੜੇ ਕੋਈ 4 ਹੈਗੇ ਨੇ ਜੀ ਲਿਖਣ ਵਾਲੇ, ਅਸੀਂ ਉਹਨਾਂ ਨੂੰ ਸਲਾਮ ਕਰਨੇ ਹਾਂ ਅਤੇ ਆਖਾਂਗੇ ਸੌਖਾ ਲਿਖੋ। ਉਹ ਬੋਲੀ ਲਿਖੋ ਜਿਹੜੀ ਪੱਠਿਆਂ ਦੇ ਟੱਕ ਵਿੱਚ ਇੱਕ ਬੰਦਾ ਬਹਿ ਕੇ ਅਗਰ ਬੋਲਦਾ ਪਿਆ ਹੋਵੇ ਕਿਸੇ ਪਿੰਡ ਦੇ ਬਾਹਰ ਤਾਂ ਉਹ ਵੀ ਸਮਝ ਸਕੇ
ਇਹੀ ਜੇ ਨਾ ਲਿਖੋ ਕੋਈ ਜਿਹੜੀ ਸਮਝ ਹੀ ਨਾ ਆਵੇ ਉਹ ਲੁਗਤ ਵਿੱਚ ਜਾ ਕੇ ਵੇਖਣੀ ਪਵੇ ਪੰਜਾਬ ਯੂਨੀਵਰਸਿਟੀ ਦੇ ਲਾਇਬ੍ਰੇਰੀ ਜਿਵੇਂ ਦਾ ਮਾਨਾ ਕੀ ਹੈ ਇਹੀ ਜੇ ਲਫਜ਼ ਨਾ ਲਿਖੋ ਉਸ ਪੰਜਾਬ ਵਿੱਚ ਜਿਹੜਾ ਸਾਡਾ ਚੜ੍ਹਦੇ ਪੰਜਾਬ ਭਰਾ ਨੇ ਉਹਨਾਂ ਨੇ ਬੜੇ ਅਜੀਬ ਤਰੀਕੇ ਨਾਲ ਸੰਸਕ੍ਰਿਤ ਵਿੱਚ ਬੜੀ ਲੈ ਆਉਂਦੀ ਹੈ ਉਹ ਵੀ ਇੱਕ ਬੜਾ ਵੱਡਾ ਆਲਮੀ ਹੈ ਜ਼ਬਾਨ ਸਾਫ਼ ਨਹੀਂ ਰਹਿ ਗਈ ਬਹੁਤ ਔਖਾ ਲਿਖਦੇ ਨੇ ਉਹ ਢੇਰ ਹੀ ਔਖਾ ਲਿਖ ਛੱਡਦੇ ਨੇ ਮੇਰੇ ਇੱਕ ਦੋਸਤ ਨੇ ਅਮਰਜੀਤ ਸਿੰਘ ਅਮਰਜੀਤ ਜੀ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਇਸ ਬਾਰੇ 'ਚ ਉੱਧਰ ਬੜੇ ਵੱਡੇ ਬਹੁਤ ਬੜੇ ਕਵੀ ਨੇ ਬਹੁਤ ਬੜੇ ਦਾਨਿਸ਼ਵਰ ਨੇ ਜ਼ਬਾਨ ਦੇ ਉਹ ਵੀ ਇਹ ਗੱਲ ਮੰਨਦੇ ਨੇ ਕਿ ਸਾਡੀ ਪੰਜਾਬੀ ਵਿੱਚ ਤਾਂ ਉਹਨਾਂ ਦੀ ਪੰਜਾਬੀ ਵਿੱਚ ਕਾਫ਼ੀ ਸਾਰਾ ਇਹ ਵੇਖੇ ਉਹ ਅਸੀਂ ਜਿਹੜਾ ਆਪਾਂ ਇਸ ਪੰਜਾਬ ਬਾਰੇ ਸੌਖਾ ਲਿਖ ਰਹੇ ਹਾਂ ਲੇਕਿਨ ਮੈਂ ਕਹਿੰਦਾ ਵਾ ਇਸ ਨੂੰ ਹੋਰ ਸੌਖਾ ਕਰੀਏ ਤਾਂ ਕਿ ਹਰ ਜੇ ਅਸੀਂ ਗੱਲਾਂ ਘਰ 'ਚ ਬੋਲਦੇ ਹਾਂ ਉਹ ਸਟੈਂਡਰਡ ਦਾ ਲਿਖੀਏ ਅਸੀਂ ਤਾਂ ਕਿ ਸਾਡੇ ਪੰਜਾਬੀ ਪੜ੍ਹਨ ਲੱਗੇ ਹਾਂ ਡਰਨ ਨਾ ਵੀ ਖਬਰਿਆ ਕੀ ਆ ਗਿਆ ਅੱਗੇ ਉਹ ਅਸੀਂ ਅੰਗਰੇਜ਼ੀ ਤੋਂ ਪਹਿਲੇ ਡਰਦੇ ਸਨ ਨਾ ਉਹ ਪੰਜਾਬੀ ਵੇਖ ਲੈਣਾ ਜਿਵੇਂ ਅਸੀਂ ਲਿਖਦੇ ਹਾਂ ਪੰਜਾਬੀ ਉਹ ਪੰਜਾਬੀ ਨੂੰ ਕੰਨਾਂ ਨੂੰ ਹੱਥ ਲਾ ਜਾਣਾ ਉਹ ਹੋਰ ਨੱਸ ਜਾਣ ਛੱਡੋ ਛੱਡੋ ਜੀ ਐਡਾ ਉਹ ਕਹੋ ਕਿ ਜੀ ਸਿੱਖ ਲਈਏ ਤਾਂ ਅੰਗਰੇਜ਼ੀ ਨਾ ਸਿੱਖ ਲਈਏ ਭਾਈ ਅੰਗਰੇਜ਼ੀ ਸਿੱਖ ਲਵੋ ਤੁਸੀਂ ਲੇਕਿਨ ਮਾਂ ਬੋਲੀ ਨਾਲ ਤਾਂ ਰਿਸ਼ਤਾ ਰੱਖੋ ਤੁਸੀਂ ਉਮੀਦ ਹੈ ਤੁਹਾਨੂੰ ਪ੍ਰੋਗਰਾਮ ਪਸੰਦ ਹੋਵੇਗਾ ਰੱਬ ਨੇ ਚਾਹਿਆ ਕਿਸੇ ਹੋਰ ਪ੍ਰੋਗਰਾਮ ਵਿੱਚ ਮਾਂ ਬੋਲੀ ਬਾਰੇ ਵਿਚਾਰ ਲੈ ਕੇ ਫਿਰ ਹਾਜ਼ਰ ਖਿਦਮਤ ਹੋ ਜਾਵਾਂਗੇ ਡਾਕਟਰ ਗਜ਼ਨਫਰ ਬੁਖਾਰੀ ਨੂੰ ਇਜਾਜ਼ਤ ਦਿਓ ਰੱਬ ਰਾਖਾ